ਸਾਰਿਆਂ ਵਾਸਤੇ ਇੱਕ ਬੈਡ ਨਿਊਜ਼ ਹੈ, ਆਪਣੀ ਜਿਪਸੀ ਦਾ ਇੰਜਨ ਡਾਊਨ ਆ ਗਿਆ। ਹੈਲੋ ਭਾਜੀ, ਆਹ ਵੇਖੋ ਸਵੇਰ ਦਾ ਟਾਈਮ ਹੈ, ਇੰਜਨ ਸਟਾਰਟ ਹੈ, ਕਹਿੰਦਾ 10 ਮਿੰਟ ਹੋਏ ਨੇ ਤੇ ਆ ਹੀਟ ਦੇਖੋ ਕਿੱਥੇ ਪਹੁੰਚ ਰਹੀ ਹੈ। ਕਰਨਗੇ ਕਰਨਗੇ ਹਣਾ, ਆਹ ਦੇਖੋ ਖਾਲੀ ਪਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਵੈਲਕਮ ਬੈਕ ਆਪਣੇ ਚੈਨਲ ਦੇ ਉੱਪਰ। ਕਾਫੀ ਦੇਰ ਬਾਅਦ ਅੱਜ ਆਪਾਂ ਵਲੌਗ ਬਣਾਉਣ ਲੱਗੇ ਹਾਂ, ਕਿਤੇ ਬਿਜ਼ੀ ਸੀਗੇ ਥੋੜ੍ਹੇ ਦਿਨ ਤਾਂ ਕਰਕੇ ਟਾਈਮ ਨਹੀਂ ਲੱਗਿਆ ਵੀਡੀਓ ਵਗੈਰਾ ਬਣਾਉਣ ਦਾ। ਅਤੇ ਸਾਰਿਆਂ ਵਾਸਤੇ ਇੱਕ ਬੈਡ ਨਿਊਜ਼ ਹੈ, ਆਪਣੀ ਜਿਪਸੀ ਦਾ ਇੰਜਨ ਡਾਊਨ ਆ ਗਿਆ, ਕੰਪਰੈਸ਼ਰ ਵੱਧ ਗਿਆ। ਗਲਤੀ ਮੇਰੀ ਹੈ, ਮੈਂ ਇਹਦਾ ਪਾਣੀ ਨਹੀਂ ਸੀ ਚੈੱਕ ਕੀਤਾ ਅਤੇ ਮੈਂ ਕਿਤੇ ਕਾਲੀ ਦੇ ਵਿੱਚ ਗੱਡੀ ਵੀ ਖਿੱਚ ਲਈ ਅਤੇ ਉਸ ਕਰਕੇ ਗਰਮ ਹੋ ਗਈ ਗੱਡੀ। ਅਤੇ ਇਹਦਾ ਕੰਪਰੈਸ਼ਰ ਹੁੰਦਾ ਇੱਕ ਇੰਜਨ ਦਾ, ਰਿੰਗ ਹੁੰਦੇ ਨੇ ਉਹ ਡਾਊਨ ਆ ਗਏ। ਅਤੇ ਹੁਣ ਮੈਂ ਸੋਚਿਆ ਵੀ ਆਪਾਂ ਇਹਨੂੰ ਪੈਟਰੋਲ ਕਰਾ ਦਈਏ, ਜਿਪਸੀ ਨੂੰ ਪੈਟਰੋਲ ਇੰਜਨ ਧਰਾਉਂਦੇ ਹਾਂ ਇਹਦੇ 'ਚ। ਅੱਜ ਉਸੇ ਵਾਸਤੇ ਆਪਾਂ ਚੱਲੇ ਹਾਂ ਟਰੈਕਟਰ ਮਾਰਕੀਟ ਪਟਿਆਲੇ, ਅਤੇ ਪਹਿਲਾਂ ਆਪਾਂ ਆਪਣਾ ਮਕੈਨਿਕ ਬਾਈ ਪਿੰਦਾ ਉਹਨੂੰ ਲਵਾਂਗੇ ਨਾਲ, ਕਿਉਂਕਿ ਉਹ ਪਰਖੂਗਾ ਇੰਜਨ ਨੂੰ ਵੀ ਕਿਹੋ ਜਿਹਾ ਇੰਜਨ ਆਪਾਂ ਦੇਖਣਾ ਕਿਹੋ ਜਿਹਾ ਨਹੀਂ, ਅਤੇ ਫਿਰ ਤੁਹਾਨੂੰ ਦੱਸਾਂਗੇ ਆਪਾਂ ਕੀ ਆਪਾਂ ਚੇਂਜ ਕੀਤਾ ਐਤਕੀ ਜਿਪਸੀ ਦੇ ਵਿੱਚ। ਬਹੁਤ ਫਨ ਹੋਣ ਵਾਲਾ ਵੀਰੇ, ਕਿਉਂਕਿ ਟਰੈਕਟਰ ਮਾਰਕੀਟ ਜਾਂਦੇ ਹਾਂ ਨਾ ਅਤੇ ਉੱਥੇ ਬੜੀ ਸਿਰਖ ਪਾਈ ਹੁੰਦੀ ਹੈ। ਦੇਖੀ ਚੱਲੋ ਅੱਜ ਹਲੋ ਭਾਜੀ, ਆਹ ਵੇਖੋ ਸਵੇਰ ਦਾ ਟਾਈਮ ਹਜੇ ਇੰਜਨ ਸਟਾਰਟ ਹੈ, ਕਿੰਨਾ 10 ਮਿੰਟ ਹੋਏ ਨੇ ਅਤੇ ਹੀਟ ਦੇਖੋ ਕਿੱਥੇ ਪਹੁੰਚ ਰਹੀ ਹੈ। ਇਸੇ ਕਰਕੇ ਇੰਜਨ ਬਦਲਾ ਰਹੇ ਹਾਂ ਬਾਈ ਜੀ, ਨਾ ਤਾਂ ਏ ਸੀ ਚਲਾ ਸਕਦੇ ਹਾਂ, ਗਰਮੀ ਉੱਪਰੋਂ ਇੰਨੀ ਪੈ ਰਹੀ ਹੈ, ਏ ਸੀ ਚਲਾਵਾਂਗੇ ਤਾਂ ਜਮ੍ਹਾਂ ਹੀ ਇੰਜਨ ਨੇ ਖੜ ਜਾਣਾ, ਹੀਟ ਜ਼ਿਆਦਾ ਲੈ ਜੂਗਾ, ਲੋਡ ਲੈ ਆਉਣਾ ਇੰਜਨ 'ਤੇ। ਬਹੁਤ ਔਖੇ ਹੋਏ ਪਏ, 2-3 ਦਿਨ ਹੋ ਗਏ ਕਿਤੋਂ ਇੰਜਨ ਵਧੀਆ ਮਿਲ ਨਹੀਂ ਰਿਹਾ ਆਪਾਂ ਨੂੰ ਪੈਟਰੋਲ ਦਾ। ਅੱਜ ਹੁਣ ਕਿਸੇ ਨੇ ਟਰੈਕਟਰ ਮਾਰਕੀਟ 'ਚ ਇੱਕ ਦੁਕਾਨ ਦੱਸੀ ਹੈ, ਉੱਥੇ ਜਾ ਕੇ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਭਿੰਦੇ ਬਾਈ ਕੋਲ ਵੀ ਬਸ ਪਹੁੰਚਣ ਵਾਲੇ ਹਾਂ ਆਪਾਂ, ਵੀਰਾ ਖੜ੍ਹਾ ਫਾਟਕਾਂ 'ਤੇ। ਇਹ ਸਾਡੇ ਪਟਿਆਲੇ ਦੀ 12 ਦਰੀ ਦੇਖੋ, ਬਹੁਤ ਔਖਾ ਹੈ ਬਾਈ ਗਰਮੀ ਦੇ ਵਿੱਚ। ਜਦੋਂ ਕਹਿੰਦੇ ਵੀ ਸੰਦ ਛਾਤ ਛੱਡ ਜਾਵੇ ਨਾ, ਫਿਰ ਤਾਂ ਬਸ ਐਂ ਹੁੰਦਾ ਵੀ ਯਾਰ ਕੀ ਹੋ ਗਿਆ ਸਾਡੇ ਨਾਲ। ਗਰਮੀ ਗਰਮੀ ਜੀ, ਗੁੱਡ ਮਾਰਨਿੰਗ, ਕਿਵੇਂ ਹੋ ਸਰ? ਠੀਕ ਹੋ ਜੀ? ਕਿਵੇਂ ਬਣ ਰਹੀ ਹੈ ਗਰਮੀ? ਅੱਜ ਫਿਰ ਕੀ ਪਲਾਨ ਹੈ, ਕਰਨਾ ਚੇਂਜ ਇੰਜਣ ਕੇ ਨਾ? ਪੱਕੀ ਗੱਲ, ਮਾਨਸਾ ਚੱਲਦੇ ਹਾਂ, ਮਿੱਠੂ ਕਬਾੜੀ ਇਹਦੇ ਬਹੁਤ ਔਖਾ ਹੋ ਰਿਹਾ ਪਿੰਦੇ ਬਾਈ ਇੰਜਣ ਦਾ। ਅੱਛਾ ਪਿੰਦੇ ਵੀਰੇ, ਜਦੋਂ ਦਾ ਉਹ ਬੱਸ ਸਟੈਂਡ ਚੇਂਜ ਕੀਤਾ ਸਵਾਦ ਆ ਗਿਆ ਫਰਕ? ਮੈਂ ਕਹਿੰਦਾ ਰੌਂਗ ਸਾਈਡ ਜਿੱਦਾਂ ਮਰਜ਼ੀ ਜਾਮ ਦਾ ਚੱਕਰ ਨਹੀਂ। ਹਾਂ ਮਤਲਬ ਦੂਜੇ ਪਹਿਲਾਂ ਆਟੋ ਵਾਲੇ ਨਹੀਂ ਜ਼ਿਆਦਾ ਕਹਿੰਦਾ, ਆਟੋ ਵਾਲੇ ਜ਼ਿਆਦਾ ਹੈਰਾਨ ਕਰਦੇ ਸੀਗੇ। ਆਹ ਜਮਾਂ ਖਾਲੀ ਪਿਆ ਲੈ ਸੜਕ ਦੇਖੋ, ਆਹ ਤਾਂ ਹੁਣ ਥੋੜ੍ਹਾ ਜਿਹਾ ਰਸ ਹੋਇਆ, ਪਹਿਲਾਂ ਖਾਲੀ ਸੀਗਾ ਜਮਾਂ। ਹਾਂ ਫਿਰ ਟਾਈਮ ਥੋੜ੍ਹਾ ਜਿਹਾ, ਫਿਰ ਲੋਕ ਦਫ਼ਤਰਾਂ ਦਫ਼ਤਰਾਂ ਜਿਹੜੇ ਪਹਿਲਾਂ 'ਚ ਲੋਕ ਆਉਂਦੇ ਨੇ, ਹਾਂ ਉਹ ਥੋੜ੍ਹਾ ਜਿਹਾ ਔਖਾ ਕਰਦਾ। ਆਹ ਦੇਖੋ ਆਹ ਟੈਂਪੋ ਵਾਲੇ ਸਾਈਡ 'ਤੇ ਲਾਏ ਪਏ, ਠੰਡੇ ਹੋ ਗਏ ਸਾਰੇ, ਵਿਚਾਰਾ ਪੁਰਾਣਾ ਬੱਸ ਸਟੈਂਡ ਦਾ ਖਾਲੀ ਹੋਇਆ। ਰੇਲਵੇ ਸਟੇਸ਼ਨ ਆ ਗਿਆ ਸਾਹਮਣੇ, ਆਹ ਕੰਮ ਚੱਲ ਰਿਹਾ ਰੇਲਵੇ ਸਟੇਸ਼ਨ ਦਾ ਅੰਡਰਗਰਾਊਂਡ। ਮੈਂ ਕਹਿੰਦਾ ਟੈਕਸੀ ਸਟੈਂਡ ਵੀ ਉਰੋਂ ਥੋੜ੍ਹਾ ਸ਼ਿਫਟ ਕੀਤਾ ਲੋਕਾਂ ਨੇ, ਕਰਨਗੇ ਕਰਨਗੇ ਹਨਾ। ਆਹ ਦੇਖੋ ਖਾਲੀ ਪਿਆ, ਪਰ ਯਾਰ ਲੋਕਾਂ ਨੂੰ ਫਿਰ ਕਿਰਾਏ ਦਾ ਵੀ ਵੱਧ ਦੇਣਾ ਪੈਣਾ ਹੁਣ ਇੱਧਰ ਆਉਣ ਦਾ। ਸਹੀ ਗੱਲ, ਇੱਧਰ ਆ ਗਈ ਜੀ, ਆ ਗਏ ਆਪਾਂ ਕਲਾੜੀ ਮਾਰਕੀਟ।
ਉਹਦੇ ਦੇਖਾਂਗੇ ਹੁਣ ਆਪਾਂ ਇੰਜਨ ਆ ਕੱਢ ਕੇ ਇੰਜਨ ਪਾਏ ਉਹ ਬਲ ਬਲ ਬਹੁਤ ਗਰਮੀ ਆ ਬਾਈ ਜਿਹੜੇ ਕੰਮ ਵਾਸਤੇ ਆਏ ਸੀ ਉਹ ਤਾਂ ਬਣਿਆ ਹੀ ਨਹੀਂ ਇਹ ਇੰਜਨ ਦਾ ਤਾਂ ਮੁੱਲ ਪੈ ਗਿਆ ਆਪਣਾ ਵਧੀਆ ਠੀਕ ਰੇਟ 'ਤੇ ਲੈ ਰਹੇ ਨੇ ਪਰ ਆਪਾਂ ਨੂੰ ਜਿਹੜਾ ਇੰਜਨ ਲੈਣਾ ਆਪਾਂ ਨੇ ਉਹ ਨਹੀਂ ਆਪਾਂ ਨੂੰ ਮਿਲਿਆ ਹੈਗਾ ਇਸ ਟਾਈਮ ਅਵੇਲੇਬਲ ਨਹੀਂ ਹੈਗਾ ਅਤੇ ਹੁਣ ਆਪਾਂ ਮਾਨਸੇ ਗੱਲ ਕੀਤੀ ਹੈ ਮਾਨਸੇ ਪਏ ਨੇ ਇੰਜਨ ਹੁਣ ਫਿਰ ਆਪਾਂ ਇੱਕ ਅੱਧਾ ਦਿਨ ਤੱਕ ਮਾਨਸੇ ਜਾਵਾਂਗੇ ਇੰਜਨ ਚੱਕ ਕੇ ਲੈ ਕੇ ਆਵਾਂਗੇ ਅਤੇ ਫਿਰ ਆਪਾਂ ਤੁਹਾਨੂੰ ਇੱਕ ਵਲੌਗ ਦੇ ਵਿੱਚ ਇੱਕ ਇੱਕ ਚੀਜ਼ ਦਿਖਾਵਾਂਗੇ ਵੀ ਆਪਣਾ ਕਿਵੇਂ ਇੰਜਨ ਚੇਂਜ ਹੋਇਆ ਕਿਵੇਂ ਆਪਾਂ ਆਹ ਇੰਜਨ ਕੱਢਿਆ ਅਤੇ ਕਿਵੇਂ ਆਪਾਂ ਉਹ ਇੰਜਨ ਲੈ ਕੇ ਆ ਰਹੇ ਹਾਂ ਉਹਨੂੰ ਧਰਾਂਗੇ ਕਿਵੇਂ ਕੀ ਕੁਛ ਚੇਂਜ ਹੋਊਗਾ ਉਹਦੇ ਵਿੱਚ ਕਿਉਂਕਿ ਇਹ ਵੀਡੀਓ ਉਹਨਾਂ ਵਾਸਤੇ ਵਧੀਆ ਸਾਬਤ ਹੋ ਸਕਦੀ ਹੈ ਜਿਨ੍ਹਾਂ ਨੇ ਆਪਣੀ ਗੱਡੀਆਂ ਦੇ ਇੰਜਨ ਚੇਂਜ ਕਰਾਉਣੇ ਨੇ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਆਹ ਆਹ ਚੀਜ਼ਾਂ ਚੇਂਜ ਹੁੰਦੀਆਂ ਨੇ ਅਤੇ ਕੀ ਨਹੀਂ ਚੇਂਜ ਹੋ ਸਕਦਾ ਕੀ ਚੀਜ਼ ਆਪਣੀ ਚੱਲ ਸਕਦੀ ਹੈ ਆਪਾਂ ਨੂੰ ਇੱਕ ਬੈਨੀਫਿਟ ਮਿਲ ਗਿਆ ਵੀ ਆਪਣੇ ਇਹ ਗੱਡੀ ਨੂੰ ਪਹਿਲਾਂ ਹੀ ਗੇਅਰ ਪੈਟਰੋਲ ਦਾ ਲੱਗਿਆ ਹੋਇਆ ਸੀਗਾ ਅਤੇ ਉਸ ਕਰਕੇ ਆਪਾਂ ਨੂੰ ਕਹਿੰਦੇ ਇੰਜਨ ਇੰਜਨ ਦੀ ਲੋੜ ਹੈ ਛੇਤੀ ਵੀ ਆਪਾਂ ਇੰਜਨ ਲਿਆਵਾਂਗੇ ਪੈਟਰੋਲ ਇਹਦੇ ਵਾਸਤੇ ਅਤੇ ਫਿਰ ਪੱਟਾਂਗੇ ਧੁੱਕੀ ਸੜਕਾਂ ਦੀ ਅਤੇ ਦੇਖੀ ਚੱਲੋ ਬਾਈ ਨਾਲ ਨਾਲ ਸ਼ੇਅਰ ਕਰ ਦਿਓ ਵੀਡੀਓ ਨੂੰ ਸਬਸਕ੍ਰਾਈਬ ਕਰ ਦੇਣਾ ਚੈਨਲ ਨੂੰ ਲਾਈਕ ਕਰ ਦਿਓ ਬਾਈ ਅਤੇ ਤੁਹਾਡੀ ਸਪੋਰਟ ਦੀ ਲੋੜ ਹੈ ਅਤੇ ਸਪੋਰਟ ਕਰੋਗੇ ਤਾਂ ਆਪਾਂ ਅੱਗੇ ਵੱਧ ਸਕਦੇ ਹਾਂ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂਗੇ ਕਿ ਸਾਡਾ ਵੀ ਹੌਸਲਾ ਵੱਧਦਾ ਵੀ ਭਾਈ ਲੋਕ ਦੇਖਦੇ ਨੇ ਸਪੋਰਟ ਕਰ ਰਹੇ ਨੇ ਅਤੇ ਇਹਨਾਂ ਨੂੰ ਵਧੀਆ ਵਧੀਆ ਚੀਜ਼ਾਂ ਦਿਖਾਓ ਹੋਰ ਬਹੁਤ ਗਰਮੀ ਆ ਬਾਈ ਘਰੇ ਬੈਠੋ ਬਾਈ ਸਾਰੇ ਇਸ ਟਾਈਮ ਨਾਲ ਨਿਕਲਿਓ ਬਾਹਰ ਸਪੈਸ਼ਲੀ ਜਿਹਨਾਂ ਕੋਲ ਜੀਪਾਂ ਜਿਪਸੀਆਂ ਨੇ ਐਨੀਮਲਸ ਨੂੰ ਬਾਈ ਪਾਣੀ ਪੂਣੀ ਪਾਓ ਚਿੜੀਆਂ ਨੂੰ ਬਾਹਰਲੇ ਸਟਰੀਟ ਐਨੀਮਲਸ ਨੂੰ ਪਾਣੀ ਪਾਓ ਬਹੁਤ ਜ਼ਰੂਰਤ ਆ ਉਹਨਾਂ ਨੂੰ ਆਪਣੀ ਉਦੋਂ ਤੱਕ ਬਾਈ ਅਗਲੀ ਵੀਡੀਓ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਟੇਕ ਕੇਅਰ ਬਾਏ ਬਾਏ ਜੁੜੇ ਰਹੀਓ ਬਾਈ ਥੈਂਕ ਯੂ।